नमस्कार आदाब सत श्रीकाल वेलकम टू खबरी डाल परी सत श्रीकाल सत श्रीकाल परी एक होर नवा बंब आ गया केड़ा बंब आ गया टेलीकास्ट बंब अच्छा जी ओ रूस ने जेड़ा बंब छड़ा टेलीकास्ट बंब ओ कहंदा भी जेड़ा हैगा अपना जेलेंस्की कदे तां भज गया पोलैंड भज गया कदे कहंदा यूक्रेन दे विच ही बैठा हैगा ते जे ओ यूक्रेन दे विच ही बैठा है जेलेंस्की तां फिर लाइव होकर क्यों नहीं जांदा भी आ बैठा थोड़ा यार मारो जिने हक वजनी है आही दा गल है जी हां तुसीं समझदे नहीं गल किवें यही दा दिक्कत है दिक्कत की है कि जे ओ लाइव हो गया अच्छा ठीक है तो रशिया पता लग जू कि बैठा है और रशिया चाहता है अच्छा वो पता लगाना चाहता भी सच है कि हाँ जिम्मे उन्होंने पता लग गया उन्होंने मिसाइल ठोक देनी उत्थे मार देना या ठीक है चलो उस टाइम जो मिसाइल ना भी बजी ठीक है तो उन्होंने पता लग गया कि एरिए जो कि बैठा है लभ लेंगे मुड़ के। अच्छा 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 फिर वो मतलब यही देखना चाहते हैं हाँ भी है आही कि आही गलती आपा की सी कसाब दे टाइम ते याद है। कसाब दे टाइम ते हाँ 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 उदो भी आई हुंदा सी अपने जेड़े दूरदर्शन वाले सी या जेड़े टीवी चैनल वाले सी दिखाई जांदे सी ओ बंदा उत्ते चढ़ गया हुणे उत्तों जाके थल्ले अटैक करूगा जेड़े उन्होंने आका बैठे सी वो टीवी से दस दस उन्होंने सैटेलाइट फोन से दसी जांदे देख देख के आ उत्ते तुहाडे बंदा आई जांदा कहिंदा गोलियां उत्थे चलाण लग जांदे। हाँ जिहड़ा उत्थे होया सीगा हाँ बॉम्बे च होया सी जिहड़ा बिल्कुल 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 ठीक है ठीक है इस करके टेलीकास्ट जिहड़ा है ना वो टेलीकास्ट भी एक तरीके नाल हुंदा है ये अगर जे उन्हें दसता तो उहदा गया हथ हो गया रशिया ना देना अटैक कर दूंगा या कब्जे से कर लेंगे या बंदी बना लेंगे। अच्छा। ते आ एक होर बंब जिहड़ा नवा आ जांदा फाइनेंशियल बंब कहिंदे भी वीजा कार्ड मास्टर कार्ड ये सारे बंद करते उहदे च रशिया च वरतने ते फिर बिल्कुल जिवें आपां जाने किसे चीज़ नूं खरीदण वास्ते जां लैणा उहते फटक लैणे कढ़िया कार्ड ते पाता ते आपां उहदे बाद पैसे कढ़ा लैणे जां पैसे अगले नूं पे कर देने आ फिर उत्थे सारा कुछ बंद हो गया उत्थों दी लोकां दी जिंदगी तां फिर जमें ही हो जूगी यही तो फाइनेंशियल सैंक्शंस की चीज सी यही सैंक्शंस सी पर रशिया भी इन्ना कच्चा नहीं खेडा पुतिन ने बहुत कुछ सोच समझ के किया है वो मास्टर कार्ड है वीजा कार्ड है एवं पुतिन ने पहला ही एक सिस्टम बना लिया जिन्होंने MRI कहते हैं MRP कहते हैं ठीक है ठीक है ठीक है उन्होंने पहला ही एक ट्रांजेक्शन सिस्टम बनाया हुआ है ठीक है हाँ जो उन्होंने आपके कार्ड चलाने शुरू कर दिए थे उन्होंने पहले तैयारी की हुई है इन्होंने चीज़ों की अच्छा ठीक है। अच्छा अच्छा हाँ ये ईवन उन्होंने कल वो नहीं वो बड़ा होर सिस्टम है जिम्मे जिम्मे इंडिया का रूपे है चाइना का एक चाइना का एक है यूनियन पे यूनियन पे वर्तन के चाइना का है वो ठीक अच्छा है रूपे UPI इंडिया का है ईवन दिसंबर दे विच ठीक है जदों जदों पुतिन इंडिया आया सी ठीक है उदों पुतिन ने की किया सी पुतिन ने एक गल करके गया सी इंडिया दे गवर्नमेंट ने कहा सी अपने प्रधानमंत्री नाल ना जदों उन्होंने डिस्कशन सी उन्होंने आ भी टॉपिक सीगा कि आपां रूपे ते UPI दी ट्रांजैक्शन शुरू करिए उन्होंने कहा सी असीं रूपे UPI दी ट्रांजैक्शन शुरू कर लांगे तुसीं MRI दी MRP दी ट्रांजैक्शन शुरू कर दो जिहड़ा उन्होंने S-Bank बैंक है जिहड़ा उन्हें कंट्रोल करता है ठीक है ठीक है रशिया का वो कहते तुम आ शुरू करो तो यार टॉपिक एक गलबात चल रही है उन्होंने कितने जे पहुंची किन्ना कुछ शुरू हो गया ये तो गवर्नमेंट को पता है पर एक गलबात चल रही है इस सिस्टम के है अच्छा मतलब बंदा ये पहला ही इनू पता सी भी ये कुछ हो सकता वो पूरी तैयारी करके बैठे जी। है ना। हाँ बिल्कुल अच्छा एक होर अफनी जहा बंब आई जाता डर्टी बंब मैंने लगा वो यहोजा बंब होगा भी चलो जिथे बंब चलिया थे वो कपड़े जो खराब कर दिता होगा कि नहीं है नहीं ये बम ना ये डर्टी बम जड़ा है ये हो जा बम नहीं है ये असल जो की है डर्टी बम एक एक परमाणु बम है एक तरह का पर ये परमाणु बम हो जा बम नहीं है जड़ा जड़े बड़े परमाणु बम होते हैं ये एक्चुअली डर्टी बम इन्हें इस करके क्या जाता है कि रशिया तोहमत लाता है कि उन्हें डर्टी बम बना लिया ठीक ठीक है है और रशिया तोहमत क्यों लगा रहा है कि इन्हों एक पावर प्लांट सेगा पहला ठीक ये है यूक्रेन च यूक्रेन च जिरा तबाह हो गया सीगा जिसे लीकेज हो गई तबाह हो गया सी इन्होंने करता हूं ना नहीं नहीं रशिया वो वाले पहला दी गल है जी अच्छा ठीक है वो तबाह हो गया सी काफी साल पहला दी गल ठीक है है वो जिहड़ा जिहड़ा तबाह होया सी उहदे विचों प्लूटोनियम तां उवें ही है उवें सीगा रशिया अच्छा दा इह कहना कि जिहड़ी उहदे वेस्ट है या उत्थों जिहड़ा प्लूटोनियम हाँ निकलिया हाँ उहदे तों उह डर्टी बम बना रहा है अच्छा ठीक है। हुण डर्टी बम की चीज़ है डर्टी बम की चीज़ है कि जदों उह वेस्ट है या प्लूटोनियम जिहड़ा उत्थों निकलूगा जिहड़ा उहनां कोल हैगा उहदे नाल उह ग्रेनेड सैट कर दिंदे ने ग्रेनेड ला दे छोटे बंब ला दिंदे ने ठीक अच्छा है अच्छा नाल अच्छा पंज सत दस होर बंब ला के ठीक है उहनों ठीक इक है तैयार कर लिया बंब उह बंब जिथे फटूगा अच्छा ठीक है धमाका तो ग्रेड जिहड़े नाल बंब लाया वो करनगे सारा कुछ लेकिन उहदे विच जिहड़ी रेडिएशन निकलूगा वो निकलूगा वो काफी लोगों को प्रभावित करूंगी उन्नी प्रभावित नहीं करूंगी जिन्ना एक प्रॉपर एक वड़ा बंब करता है बम कर परमाणु बंब दो करता है पर ये हाँ फिर भी एक बंब परमाणु बंब है। अच्छा मैं सोचा मगा भी ये बंब नाल गंद बंदिया लपेट के छड़ दिंदे होने ते वो डर्टी बंब बन गया नहीं है वो बंब नहीं है अच्छा भाई एक होर गल इंडिया ने होर ही कम जहा फड़ रखा है वो कहता नाम इधर जाना तो नाम उधर जाना भी आप सांझे मिले आप किसी बनी नहीं भी जिम्मे हम पिछले जे समझ लो भी 141 देश तो हो गए यूक्रेन नाल वो बिल्कुल कहते भी असं तेरा साथ देवे तो 5 देश हो गए रशिया नाल
ਉਹ ਕਹਿੰਦੇ ਵੀ ਅਸੀਂ ਤੇਰਾ ਸਾਥ ਦੇਵਾਂਗੇ ਤੇ 35 ਇਹੋ ਜਿਹੇ ਦੇਸ਼ ਹੈ ਵੀ ਜਿਹੜੇ ਕਹਿੰਦੇ ਨਾ ਸੀ ਇੱਧਰ ਦੇ ਨਾ ਸੀ ਉੱਧਰ ਮਨ ਲਾ ਇੰਡੀਆ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚੋਂ ਖੀਰ ਤੇ ਹੋਊਗਾ ਤੇ ਫਿਰ ਜਿਹੜਾ ਜਿਵੇਂ ਮੋਦੀ ਸਾਹਿਬ ਆਪਣੇ ਕਹਿੰਦੇ ਹੁੰਦੇ ਸੀ ਵੀ 56 ਇੰਚ ਦਾ ਸੀਨਾ 56 ਇੰਚ ਦੀ ਛਾਤੀ ਫਿਰ ਇਹ ਜਵਾਕਾਂ ਨੂੰ ਡਰਾਉਣ ਵਾਸਤੇ ਆ ਕਿ ਪੱਪੂ ਨੂੰ ਦਿਖਾਉਣ ਵਾਸਤੇ ਆ ਦੇਖੋ ਜੀ ਉਹ ਤਾਂ ਮੈਨੂੰ ਪਤਾ ਨਹੀਂ ਬੀਸੀ ਦੇ ਵਿੱਚ ਨਾ ਜਾਈਏ ਪਰ ਇਹ ਬਹੁਤ ਸੀਰੀਅਸ ਮੁੱਦਾ ਇਹ ਸੀਰੀਅਸ ਮੁੱਦਾ ਇਸ ਕਰਕੇ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਹੋ 141 ਦੇ ਇਹ UNSC ਦੀ ਮੀਟਿੰਗ ਹੋਈ ਸੀ ਅੱਛਾ UNO ਦੇ ਵਿੱਚ ਠੀਕ ਆ ਉਹਨਾਂ ਦੇ ਵਿੱਚ ਇੱਕ ਪ੍ਰਸਤਾਵ ਲਿਆਂਦਾ ਗਿਆ ਜਿਹੜਾ ਨਿੰਦਾ ਪ੍ਰਸਤਾਵ ਜੀ ਦਾ ਨਾਮ ਸੀ ਠੀਕ ਹੈ ਆਪਾਂ ਪੰਜਾਬੀ ਚ ਕਹਿੰਦੇ ਨਿੰਦਾ ਪ੍ਰਸਤਾਵ ਠੀਕ ਹੈ ਠੀਕ ਹੈ ਠੀਕ ਹੈ ਉਹਦੇ ਵਿੱਚ 141 ਦੇਸ਼ਾਂ ਨੇ ਯੂਕਰੇਨ ਤੇ US ਦਾ ਸਾਥ ਦਿੱਤਾ ਸੀ ਉਸ ਨਿੰਦਾ ਪ੍ਰਸਤਾਵ ਨੂੰ ਸਹੀ ਕਿਹਾ ਸੀ ਠੀਕ ਹੈ ਪੰਜ ਦੇਸ਼ ਜਿਹੜੇ ਸੀ ਉਹ ਰਸ਼ੀਆ ਦੇ ਨਾਲ ਸੀ ਠੀਕ ਹੈ ਉਹਦੇ ਚੋਂ 35 ਦੇਸ਼ ਸੀ ਜਿਹੜੇ ਕਹਿੰਦੇ ਅਸੀਂ ਕਿਸੇ ਪਾਸੇ ਨਹੀਂ ਉਹ ਅਬਸਟੇਨ ਕਰ ਗਏ ਉਹ ਵੋਟਿੰਗ ਕਰਨੀ ਨਹੀਂ ਆਏ ਉਹ ਮਤਲਬ ਡਰਦੇ ਹੀ ਨਹੀਂ ਕੀਤੀ ਉਹਨਾਂ ਨੇ ਜਾਂ ਕੋਈ ਹੋਰ ਕਾਰਨ ਸੀ ਇਹਦਾ ਦੇਖੋ ਬਹੁਤ ਕਾਰਨ ਨੇ ਕੁਝ ਲੋਕ ਇਹ ਕਹਿੰਦੇ ਨੇ ਕਿ ਰਸ਼ੀਆ ਸਹੀ ਹੈ ਕੋਈ ਰਸ਼ੀਆ ਦੇ ਨਾਲ ਖੜੇ ਨੇ ਕੁਝ ਲੋਕ ਇਹ ਜਿਹੜੇ ਕਿ ਜਿਹੜੇ ਉਹ ਚਾਹੁੰਦੇ ਨੇ ਕਿ ਅਸੀਂ ਨਾ ਤਾਂ ਇੱਧਰ ਦੁਸ਼ਮਣੀ ਲਈਏ ਨਾ ਉੱਧਰ ਦੁਸ਼ਮਣੀ ਲਈਏ ਅਗਲਾ ਕਹਿੰਦਾ ਵੀ ਸਥਾਨਾਂ ਦੀ ਭੇਡ 'ਚ ਆਪਾਂ ਫਸ ਕੇ ਲੈਣਾ ਕੀ ਆ ਹਾਂ ਬਿਲਕੁਲ ਉਹੀ ਹਾਲ ਇੰਡੀਆ ਦਾ ਕਿਉਂ ਇੰਡੀਆ ਅਗਰ ਦੇਖੋ ਅਗਰ ਤਾਂ ਇੰਡੀਆ US ਨਾਲ ਜਾਂ ਨੈਟੋ ਦੇਸ਼ਾਂ ਨਾਲ ਵੀ ਦੁਸ਼ਮਣੀ ਨਹੀਂ ਲੈ ਸਕਦਾ ਠੀਕ ਹੈ ਲੇਕਿਨ ਰਸ਼ੀਆ ਨਾਲ ਵੀ ਨਹੀਂ ਲੈ ਸਕਦਾ ਰਸ਼ੀਆ ਨਾਲ ਇਸ ਕਰਕੇ ਨਹੀਂ ਲੈ ਸਕਦਾ ਕਿਉਂਕਿ ਆਪਣੇ ਮਿਲਟਰੀ ਦੇ ਹਥਿਆਰ ਜਿਹੜੇ 70% ਹਥਿਆਰ ਹੈ ਉਹ ਰਸ਼ੀਅਨ ਹੈ ਅੱਛਾ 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 ਠੀਕ ਹੈ ਆਪਾਂ ਰਸ਼ੀਆ ਤੋਂ ਲਏ ਹੋਏ ਠੀਕ ਹੈ 70% ਹਥਿਆਰ ਰਸ਼ੀਆ ਤੋਂ ਰਸ਼ੀਆ ਤੋਂ ਜਿਹੜੇ 70% ਹਥਿਆਰ ਹੈ ਜੇ ਆਪਾਂ ਰਸ਼ੀਆ ਨਾਲ ਦੁਸ਼ਮਣੀ ਲੈ ਲਈ ਉਹਨੇ ਆਪਾਂ ਨੂੰ ਉਸ ਹਥਿਆਰ ਦਾ ਸਮਾਨ ਦੇਣਾ ਬੰਦ ਕਰ ਦੇਣਾ ਨਾ ਤਾਂ ਆਪਾਂ ਨੂੰ ਸਪੇਅਰ ਪਾਰਟ ਦੇਣਾ ਹੁਣ ਮੰਨ ਲਓ ਕੋਈ ਆਪਾਂ ਬੰਦੂਕ ਜਿਵੇਂ AK-47 ਜਾਂ AK-216 ਜਾਂ 156 ਜਿਹੜੀ ਬੰਦੂਕਾਂ ਨੇ ਆਪਾਂ ਉਹ ਰਸ਼ੀਆ ਤੋਂ ਲਈਆਂ ਹੋਈਆਂ ਤੇ ਜੇ ਰਸ਼ੀਆ ਨੇ ਉਹਦਾ ਸਪੇਅਰ ਪਾਰਟ ਦੇਣਾ ਬੰਦ ਕਰਤਾ ਫਿਰ ਕੀ ਕਰਾਂਗੇ ਜੇ ਮੰਨ ਲਓ ਗੋਲੀਆਂ ਦੇਣੀਆਂ ਬੰਦ ਕਰਤੀਆਂ ਜਾਂ ਜਿਵੇਂ ਮੰਨ ਲਓ S-400 ਆਪਾਂ ਲਿਆ ਮਿਜ਼ਾਈਲ ਸਿਸਟਮ ਹੈ ਮਿਜ਼ਾਈਲ ਸਿਸਟਮ ਤਾਂ ਆਪਣੇ ਕੋਲੇ ਹੈ ਠੀਕ ਹੈ ਜੇ ਉਹਨੇ ਮਿਜ਼ਾਈਲਾਂ ਦੁਬਾਰਾ ਜਦੋਂ ਮਿਜ਼ਾਈਲਾਂ ਚਲਾਉਣਾ ਸੀ ਉਹਦੇ ਵਿੱਚ ਮਿਜ਼ਾਈਲਾਂ ਪਾਣੀਆਂ ਪੈਣਗੀਆਂ ਜੇ ਆਪਾਂ ਨੂੰ ਮਿਜ਼ਾਈਲਾਂ ਦੇਣੀਆਂ ਬੰਦ ਕਰਤੀਆਂ ਫਿਰ ਆਪਾਂ ਇਕੱਲੇ ਉਹ ਸਿਸਟਮ ਦਾ ਕੀ ਕਰਾਂਗੇ ਉਹ ਤਾਂ ਖੜੇ ਰਹਿ ਜਾਣ ਉਹ ਫਿਰ ਖਾਲੀ ਬੰਦੂਕ ਲੈ ਕੇ ਖੜੇ ਕੋਈ ਫਾਇਦਾ ਹਨਾ ਹਾਂ ਇੱਕ ਚੀਜ਼ ਦੂਜਾ ਹੋਰ ਵੀ ਚੀਜ਼ਾਂ ਨੇ ਤੁਸੀਂ ਇੱਕ ਚੀਜ਼ ਦੇਖੋ ਜਦੋਂ ਇੰਡੀਆ ਪਾਕਿਸਤਾਨ ਦੀ ਲੜਾਈ ਲੱਗੀ ਸੀ ਅੱਛਾ ਉਦੋਂ US ਨੇ ਆਪਦੀ ਫਲੀਟ ਭੇਜਤੀ ਸੀ ਨੌ ਸੈਨਾ ਭੇਜਤੀ ਸੀ ਇੰਡੀਆ ਦੇ ਖਿਲਾਫ ਉਦੋਂ ਰਸ਼ੀਆ ਨੇ ਇੰਡੀਆ ਦਾ ਸਾਥ ਦਿੱਤਾ ਸੀ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਰਸ਼ੀਆ ਨੇ ਆਪਦੀ ਫਲੀਟ ਭੇਜਤੀ ਸੀ ਕਿ ਜੇ ਤੁਸੀਂ ਅਟੈਕ ਕਰੋਗੇ ਤਾਂ ਮੇਰੀ ਫਲੀਟ ਤੁਹਾਡੇ ਸਾਹਮਣੇ ਖੜੀ ਹੈ ਤਾਂ ਹੀ ਆਪਾਂ ਪਾਕਿਸਤਾਨ ਨਾਲ ਜਿੱਤੇ ਕਿਉਂਕਿ ਪਾਕਿਸਤਾਨ ਨੂੰ ਉਹਨਾਂ ਨੇ ਪੈਟਰਨ ਟੈਂਕ ਵਗੈਰਾ ਸਾਰਾ ਕੁਝ ਦਿੱਤੇ ਹੋਏ ਸੀ ਪਾਪਾ ਫਿਰ ਵੀ ਜਿੱਤੇ ਕਿਉਂਕਿ ਆਪਾਂ ਰਸ਼ੀਆ ਨੇ ਸਾਥ ਦਿੱਤਾ ਸੀ ਠੀਕ ਹੈ ਆਪਾਂ ਨੂੰ ਆਪਦੇ ਪੁਰਾਣੇ ਦੋਸਤਾਂ ਨੂੰ ਭੁੱਲਣਾ ਨਹੀਂ ਚਾਹੀਦਾ ਜੇ ਨਵੇਂ ਯਾਰ ਬਣ ਗਏ ਤਾਂ ਮਤਲਬ ਇਹ ਨਹੀਂ ਕਿ ਪੁਰਾਣਿਆਂ ਨੂੰ ਭੁੱਲ ਜਾਓ ਪੁਰਾਣੇ ਯਾਰ ਤਾਂ ਪੁਰਾਣੇ ਹੀ ਨੇ ਫਿਰ ਐਂ ਵੀ ਨਹੀਂ ਨਾ ਵੀ ਦੋਨੇ ਦੋਸਤ ਲੜੀ ਜਾਂਦੇ ਤਾਂ ਅਗਲਾ ਕਹਿੰਦਾ ਮੈਂ ਤੇਰੇ ਬੰਨੇ ਵੀ ਨਹੀਂ ਤਾਂ ਮੈਂ ਤੇਰੇ ਬੰਨੇ ਵੀ ਨਹੀਂ ਉਹ ਐਂ ਨਹੀਂ ਉਹ ਦੇਖੋ ਇੱਕ ਇਹ ਹੁੰਦਾ ਕਿ ਇੱਕ ਪਾਸੇ ਦੀ ਗੱਲ ਨਾ ਕਰੋ ਪਰ ਇਹ ਕਿ ਵਿਚਾਲੇ ਮਦਦ ਬਾਕੀ ਆਪਣੇ ਦੇਸ਼ ਨੂੰ ਇਹ ਚਾਹੀਦਾ ਮੋਦੀ ਜੀ ਨੂੰ ਇਹ ਦੇਣਾ ਚਾਹੀਦਾ ਦੇਖਣਾ ਚਾਹੀਦਾ ਔਰ ਕਰਨਾ ਚਾਹੀਦਾ ਕਿ ਵਿੱਚ ਪੈ ਕੇ ਇਸ ਰੋਲ ਨੂੰ ਨਿਬੇੜਨ ਛੇਤੀ ਮਤਲਬ 30-35 ਦੇਸ਼ ਐਂ ਚਾਹੁੰਦੇ ਆ ਵੀ ਵਿੱਚ ਪੈ ਕੇ ਅਸੀਂ ਇਹਨਾਂ ਦਾ ਸਮਝੌਤਾ ਕਰਾ ਦਈਏ ਦੇਖੋ ਵਿੱਚ ਪੈਂਦੇ ਕਿ ਨਹੀਂ ਪੈਂਦੇ ਇਹ ਤਾਂ ਪਤਾ ਨਹੀਂ ਵੀ ਉਹ ਇੱਧਰ ਵੀ ਨਹੀਂ ਜਾਂਦੇ ਇੱਧਰ ਵੀ ਨਹੀਂ ਜਾਂਦੇ ਤਾਂ ਹੈ ਨਾ ਅੱਛਾ ਅੱਛਾ ਜਿਵੇਂ ਹੁਣ ਅਮਰੀਕਾ ਨੇ ਸਾਰੇ ਨਾਟੋ ਦੇਸ਼ਾਂ ਨੂੰ ਕਹਿਤਾ ਵੀ ਤੁਸੀਂ ਆਪਦੇ ਹਥਿਆਰ ਯੂਕਰੇਨ ਨੂੰ ਦੇ ਦਿਓ ਹੈਨਾ ਤੇ ਹੁਣ ਜਿਵੇਂ ਅਮਰੀਕਾ ਇਹਨੂੰ ਕਹੀ ਜਾਂਦਾ ਪੋਲੈਂਡ ਨੂੰ ਕਹੀ ਜਾਂਦਾ ਵੀ ਤੂੰ ਆਪਦੇ ਜਿਹੜੇ ਜਹਾਜ਼ ਹੈਗੇ ਆ MiG-29 ਉਹ ਇਹਨੂੰ ਦੇ ਦੇ ਯੂਕਰੇਨ ਨੂੰ ਦੇ ਦੇ ਤੇ ਮੈਂ ਤੈਨੂੰ ਦੂਜੇ ਜਹਾਜ਼ ਦੇ ਦੂੰ ਉਹਦੇ ਬਦਲੇ ਤੇ ਇਹ ਕੀ ਸਿਸਟਮ ਹੈ ਮਤਲਬ ਉਹ ਸਿੱਧੇ ਕਿਉਂ ਨਹੀਂ ਦਿੰਦਾ ਯੂਕਰੇਨ ਨੂੰ ਦੇਖੋ ਇਹਦੇ 'ਚ ਨਾ ਕਈ ਚੀਜ਼ਾਂ ਨੇ ਪਹਿਲੀ ਗੱਲ ਤਾਂ ਇਹ ਹੈ ਕਿ ਯੂਕਰੇਨ ਨੇ ਜਹਾਜ਼ ਮੰਗੇ ਆ ਜਿਹੜੇ ਕਿ ਰਸ਼ੀਅਨ ਮੇਡ ਹੋ ਜਾਏ ਜਿਹੜੇ ਉਹਨਾਂ ਨੂੰ ਚਲਾਉਣੇ ਆਉਂਦੇ ਕਿਉਂਕਿ ਹਾਲੇ ਤੱਕ ਯੂਕਰੇਨ ਜਿੰਨੇ ਵੀ ਜਹਾਜ਼ ਰੱਖੇ ਹੋਏ ਸੀ ਰਸ਼ੀਅਨ ਮੇਡ ਸੀ ਸੋਵੀਅਤ ਸੰਘ ਦੇ ਟਾਈਮ ਦੇ ਜਹਾਜ਼ ਚਲਾਉਂਦੇ ਸੀ ਠੀਕ ਹੈ ਜੇ ਕੋਈ ਨਵੇਂ ਜਹਾਜ਼ ਆਉਂਦੇ ਨੇ ਕਿ ਜਹਾਜ਼ ਚਲਾਉਣੇ ਕਾਰ ਵਾਂਗੂ ਨਹੀਂ ਕਿ ਜਿਹੜੀ ਮਰਜ਼ੀ ਕਾਰ ਚਲਾ ਲਈ ਕੋਈ ਫਰਕ ਨਹੀਂ ਪੈਂਦਾ ਉਹਦੇ 'ਚ ਇੱਕ ਬਹੁਤ ਕੰਪਲੈਕਸ ਟੈਕਨੋਲੋਜੀ ਹੁੰਦੀ ਹੈ ਜਿਹੜਾ ਉਹਨੂੰ ਸਿੱਖਣ ਦੇ ਟਾਈਮ ਲੱਗਦਾ ਜਿਹੜਾ ਉਹਨਾਂ ਕੋਲ ਟਾਈਮ ਹੈ ਨਹੀਂ ਠੀਕ ਹੈ ਪਹਿਲੀ ਚੀਜ਼ ਹਾਂ ਇੱਕ ਉਹ ਚੀਜ਼ ਹੈ ਪੋਲੈਂਡ ਕੋਲੇ ਪੁਰਾਣੇ ਹਥਿਆਰ ਹੈਗੇ ਆ USSR ਵਾਲੇ ਉਹ ਰਸ਼ੀਆ ਤੋਂ ਲਏ ਹੋਏ ਨੇ ਅੱਛਾ ਠੀਕ ਹੈ ਠੀਕ ਹੈ ਉਹ ਹਥਿਆਰ ਹੈਗੇ ਨੇ ਉਹ ਉਹਦੇ ਕੋਲੇ ਜਾ ਜਾਗੇ ਨੇ MiG-29 ਇਹ ਬਹੁਤ ਵਧੀਆ ਚਲਾ ਲੈਂਦੇ ਨੇ MiG-29 ਯੂਕਰੇਨ ਵਾਲੇ ਇਸ ਕਰਕੇ ਉਹਨੇ ਕਿਹਾ ਕਿ ਤੂੰ ਪੋਲੈਂਡ ਨੂੰ ਕਿਹਾ ਕਿ ਤੂੰ ਆਪਦੇ ਹਥਿਆਰ ਦੇ ਦੇ ਤੇ ਮੈਂ ਤੈਨੂੰ F-16 ਭੇਜ ਦੂੰਗਾ ਅੱਛਾ ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਹੈ ਕਿਵੇਂ ਇਹਦੇ ਵਿੱਚ ਇੱਕ ਬਹੁਤ ਸਿਆਣਾ ਹੈ US ਅੱਛਾ ਠੀਕ ਹੈ ਉਹ ਇਹ ਚੀਜ਼ ਹੈ ਕਿ ਉਹਨੇ ਜਦੋਂ ਹਥਿਆਰ ਦਊਗਾ ਉਹ ਜੋ ਆਪਦਾ ਫਾਇਦਾ ਦੇਖਦਾ ਪਿਆ ਅੱਛਾ ਯਾਨੀ 2 ਬਿੱਲੀਆਂ ਦੀ ਲੜਾਈ ਦੇ ਵਿੱਚ ਬਾਂਦਰ ਕਹਿੰਦਾ ਵੀ ਮੈਂ ਫਾਇਦਾ ਖੱਟ ਲਾਂ ਬਿਲਕੁਲ ਇਹ ਜਿਹੜੇ ਵੈਸਟਰਨ ਕੰਟਰੀਜ਼ ਹੈ ਖਾਸ ਕਰ US ਨੇ ਇਹ ਹਮੇਸ਼ਾ ਹੀ ਐਂ ਕਰਦਾ ਠੀਕ ਹੈ ਇਹ ਚਾਹੁੰਦੇ ਨੇ ਕਿ ਲੋਕ ਲੜਦੇ ਰਹਿਣ ਤੇ ਸਾਡਾ ਫਾਇਦਾ ਹੁੰਦਾ ਰਹੇ ਅੱਛਾ ਅੱਛਾ ਫਿਰ ਐਂ ਕਰੋ ਆ ਮੜਾ ਕੱਢੋ ਟਾਰਚ ਫਿਰ ਪਾਉ ਚਾਨਣਾ ਇਹਦੇ ਚ ਕੀ ਹੈ ਕਿ ਹੁਣ ਦੇਖੋ ਫਾਇਦਾ ਕਿੰਨਾ ਹੈ ਕਿਵੇਂ ਕੀ ਸਿਸਟਮ ਚੱਲੂਗਾ ਅੱਛਾ ਉਹਨੇ MiG-29 ਉਹਦੇ ਯੂਕਰੇਨ ਦਵਾਤੇ ਠੀਕ ਹੈ ਹੁਣ ਉਹ ਆਪਦੇ F-16 ਉਹਨੂੰ ਦਊਗਾ ਠੀਕ ਹੈ ਠੀਕ ਹੈ ਜੇ ਉਹ ਫ੍ਰੀ ਚ ਵੀ ਦੇ ਦਿੰਦਾ ਠੀਕ ਹੈ ਜਾਂ ਤਾਂ ਉਹਦੇ ਪੈਸੇ ਲਊਗਾ ਠੀਕ ਹੈ ਜੇ ਉਹ ਫ੍ਰੀ ਚ ਵੀ ਦੇ ਦਿੰਦਾ ਤੇ ਆਉਣ ਵਾਲੇ ਟਾਈਮ ਚ ਉਹਦੀ ਰਿਪੇਅਰ ਉਹਦੇ ਸਪੇਅਰ ਪਾਰਟ ਉਹ ਸਾਰਾ ਕੁਝ ਅਮਰੀਕਾ ਕਰੂਗਾ
ਕਿਉਂਕਿ ਜਹਾਜ਼ ਆਇਆ ਨਹੀਂ ਹੈ ਕਿ ਤੁਸੀਂ ਅੱਜ ਆਰਡਰ ਕਰਤਾ ਤੇ ਅੱਜ ਹੀ ਮਿਲ ਗਿਆ। ਇੱਕ ਜਹਾਜ਼ ਅੱਜ ਬਣਾਉਣਾ ਸ਼ੁਰੂ ਕਰੋਗੇ ਨਾ 6-7 ਮਹੀਨੇ ਤੇ ਇੱਕ ਜਹਾਜ਼ ਨੂੰ ਬਣਾਉਣ ਤੇ ਲਾ ਦੇਣੇ, ਤੇ ਜੋ 20-25-30-50 ਜਹਾਜ਼ ਬਣਾਉਣ ਨੂੰ 4-5 ਸਾਲ ਲੱਗਣੇ। ਆਪਾਂ ਨੂੰ 36 ਜਹਾਜ਼ ਲੈਣੇ ਸੀ, ਆਪਾਂ ਨੂੰ 3-4 ਸਾਲ ਲੱਗੇ ਨਾ, ਆਪਾਂ 36 ਰਫਾਇਲ ਲਏ ਸੀ, ਹਜੇ ਤੱਕ ਪੂਰੇ ਨਹੀਂ ਆਏ। ਠੀਕ ਹੈ ਠੀਕ ਹੈ ਠੀਕ, ਐਵੇਂ ਉਹਨੂੰ ਵੀ ਬਣਾਉਣ ਦੇ ਟਾਈਮ ਲੱਗੂਗਾ F-16 ਨੂੰ, ਠੀਕ ਹੈ ਬਣਾ ਕੇ ਦਊਗਾ। ਨਹੀਂ ਤੇ ਫਿਰ ਜਿਹੜੇ ਉਹਦੇ ਕੋਲ ਪਹਿਲਾਂ ਪੁਰਾਣੇ ਖੜੇ ਹੋਣੇ ਉਹ ਦੇ ਦੂਗਾ ਕਿ ਨਹੀਂ? ਹਾਂ ਉਹ ਵੀ ਹੋ ਸਕਦਾ, ਹੁਣ ਜੇ ਉਹ ਪੁਰਾਣੇ ਦੇ ਦਿੰਦਾ ਹੈ, ਠੀਕ ਹੈ, ਤੇ ਉਹਦੇ 'ਚ ਇੱਕ ਹੋਰ ਚੀਜ਼ ਦੇਖੋ ਕਿੰਨੀ ਸਿਆਣੀ ਚੀਜ਼ ਹੈ, ਜੇ ਉਹ ਪੁਰਾਣੇ ਦੇ ਦਿੰਦਾ ਹੈ, ਠੀਕ ਹੈ, ਪੁਰਾਣੇ ਜਾਏ ਤਾਂ ਪੁਰਾਣੇ ਹੁੰਦੇ, ਪੁਰਾਣੇ ਨੂੰ ਸਪੇਅਰ ਪਾਰਟ ਉਹਨਾਂ ਵੱਧ ਚਾਹੀਦਾ, ਠੀਕ ਹੈ, ਉਹਨਾਂ ਵੱਧ ਸਪੇਅਰ ਪਾਰਟ ਚਾਹੀਦਾ, ਉਹਦੀ ਟ੍ਰੇਨਿੰਗ ਵੀ ਚਾਹੀਦੀ ਹੈ ਚਲਾਉਣ ਵਾਸਤੇ, ਉਹ ਟ੍ਰੇਨਿੰਗ ਵੀ ਦਊਗਾ, ਉਹਦੇ ਸਾਰੇ ਤਾਂ ਪੈਸੇ ਲਊਗਾ, ਸਪੇਅਰ ਪਾਰਟ ਉਹਦੀ ਰਿਪੇਅਰ ਉਹਦੀ ਰੱਖ ਰਖਾਵ ਪੈਸੇ ਲਊਗਾ, ਫਿਰ ਰਸ਼ੀਆ ਤੋਂ ਕੱਟੇ ਜਾਣਗੇ, ਜੋ ਰਸ਼ੀਆ ਤੋਂ ਕੱਟੇ ਜਾਣਗੇ ਤੇ F-16 ਤੋਂ ਬਾਅਦ ਜੇ ਕੋਈ ਹੋਰ ਵੀ ਜਹਾਜ਼ ਲਊਗਾ ਤਾਂ ਵੀ ਉਹ ਅਮਰੀਕਾ ਤੋਂ, ਯਾਨੀ ਉਹਦੇ ਤਾਂ ਪੁਰਾਣੇ ਵੀ ਨਵਿਆਂ 'ਚ ਵਿਕਣਗੇ, ਉਹਦੇ ਪੁਰਾਣੇ ਉਹਨਾਂ ਨੂੰ ਪੁਰਾਣਿਆਂ ਦਾ ਫਾਇਦਾ ਹੋਊਗਾ, ਇਸ ਤੋਂ ਬਾਅਦ ਜਿਹੜੀ ਨਵੀਂ ਟੈਕਨੋਲੋਜੀ ਆਊਗੀ ਉਹ ਵੀ ਆਊਗੀ, ਨਾਲੇ ਆਪਦੇ ਦੇਸ਼ ਦੇ ਪੁਰਾਣੇ ਦੇ ਵੀ ਦਿੰਦਾ ਤੇ ਆਪਦਾ ਮਾਲ ਪੁਰਾਣਾ ਕੱਢਤਾ, ਆਪਦੇ ਵਾਸਤੇ ਨਵੀਂ ਟੈਕਨੋਲੋਜੀ ਵਾਲੇ ਬਣਾ ਲਊਗਾ, F-35 F-21 ਰੈਪਟਰ ਵਰਗੇ ਜਹਾਜ਼ ਹੋਰ ਬਹੁਤ, ਯਾਨੀ ਆਮ ਕੇ ਆਮ ਤੇ ਗੁਠਲੀਆਂ ਕੇ ਦਾਮ, ਬਿਲਕੁਲ ਇਹ ਬਹੁਤ ਸਿਆਣਾ ਰੂ ਐਸ। ਠੀਕ ਹੈ ਠੀਕ ਹੈ। ਅੱਛਾ ਭਾਜੀ ਆਪਾਂ ਵਾਪਸ ਫਿਰ ਉਸੇ ਗੱਲ ਤੇ ਜਿਹੜੀ ਤੁਸੀਂ ਪਹਿਲਾਂ ਦੱਸੀ ਸੀ ਰੂਪੇ ਤੇ UPI ਸਿਸਟਮ ਦਾ ਉਹ ਕਰ ਰਿਹਾ ਹੈਗਾ ਹਨਾ ਰਸ਼ੀਆ ਨਾਲ ਮਿਲ ਕੇ, ਤੇ ਫਿਰ ਤਾਂ ਇੰਡੀਆ ਨੂੰ ਤਾਂ ਬਹੁਤ ਫਾਇਦਾ ਹੋਊਗਾ ਕਿ ਨਹੀਂ? ਦੇਖੋ ਇੰਡੀਆ ਨੂੰ ਨੁਕਸਾਨ ਵੀ ਹੋਗਾ ਪਰ ਇੰਡੀਆ ਨੂੰ ਫਾਇਦਾ ਵੀ ਬਹੁਤ ਹੋ ਸਕਦਾ ਹੈ। ਅੱਛਾ, ਜੇ ਅਗਰ ਰੂਪੇ ਔਰ ਸਿਸਟਮ ਚੱਲਣ ਲੱਗ ਗਿਆ, ਅਗਰ ਰਸ਼ੀਆ ਨੇ ਐਕਸੈਪਟ ਕਰ ਲਿਆ, ਉਦੋਂ ਚਾਈਨਾ ਨੇ ਐਕਸੈਪਟ ਕਰ ਲਿਆ, ਜਾਂ ਕੋਈ ਇਹੋ ਜਿਹੇ ਦੇਸ਼ ਜਿਨ੍ਹਾਂ ਤੇ ਸੈਂਕਸ਼ਨ ਲੱਗੀ ਹੋਈ ਹੈ ਜਿਵੇਂ ਇਰਾਨ ਹੈ, ਠੀਕ ਹੈ, ਇਰਾਨ ਦੇ ਨਾਲ ਵੀ ਆਪਣਾ ਇੱਕ ਬੈਂਕ ਨੇ ਸਿਸਟਮ ਬਣਾਇਆ ਹੋਇਆ, ਜਦੋਂ ਇਰਾਨ ਦੇ ਸੈਂਕਸ਼ਨ ਲੱਗੇ ਸੀ ਉਦੋਂ ਇੱਕ ਬੈਂਕ ਨੇ ਬਣਾਇਆ ਹੋਇਆ। ਠੀਕ ਹੈ, ਇਹਦੇ ਬਾਰੇ ਵੀ ਆਪਾਂ ਕਿਸੇ ਦਿਨ ਗੱਲ ਕਰਾਂਗੇ ਇਸ ਚੀਜ਼ ਦੇ ਉੱਪਰ, ਇਰਾਨ ਵਾਲੇ ਬਾਰੇ। ਹਾਂ ਬਿਲਕੁਲ, ਕਿਹੜਾ ਬੈਂਕ ਸੀ ਕੀ ਸੀ ਉਹ ਆਪਾਂ ਕਰਾਂਗੇ ਕਿਸੇ ਦਿਨ, ਹਾਲੇ ਫਿਲਹਾਲ ਇਸ ਰਸ਼ੀਆ ਨਾਲ ਹੁਣ ਆਪਾਂ ਕੀ ਉਹ ਚਾਹਦੇ ਉਹਦੇ ਫਿਲਹਾਲ ਚੱਲੀਏ। ਰਸ਼ੀਆ ਨੇ ਜੇ ਇਹ ਕਰਤਾ ਤਾਂ ਇੱਕ ਤਾਂ ਉਹ ਟ੍ਰਾਂਜੈਕਸ਼ਨ ਥ੍ਰੈਟ ਹੋਣ ਲੱਗ ਜੂਗੀ, ਠੀਕ ਹੈ, ਜਿਹੜੀ ਪਹਿਲਾਂ ਮਤਲਬ ਅਮਰੀਕਾ ਦੇ ਥਰੂ ਹੁੰਦੀ ਹੈ ਨਾ। ਫਿਰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਿੰਨਾ ਕੁ ਜ਼ਿਆਦਾ ਵਪਾਰ ਵਧਾਈਏ ਨੇ, ਸਿਸਟਮ ਵਧਾਈਏ ਨਾ, ਸਾਰੇ ਦੇਸ਼ਾਂ ਨੂੰ ਆਪਾਂ ਕਹਾਂਗੇ ਕਿ ਰੂਪੇ ਚਲਾਓ, ਤੇ ਜਦੋਂ ਆਪਦਾ ਆਪਣਾ ਸਿਸਟਮ ਚੱਲੂਗਾ ਤਾਂ ਉਹ ਆਪਣਾ ਰਾਜ ਹੋਊਗਾ ਉਸ ਸਿਸਟਮ ਦੇ ਉੱਤੇ, ਡਾਇਰੈਕਟ ਕੰਟੈਕਟ ਹੋ ਜੂਗਾ ਰੂਸ ਤੇ ਭਾਰਤ ਦਾ। ਨਹੀਂ, ਬਾਕੀ ਦੇਸ਼ਾਂ ਨਾਲ ਵੀ ਆਉਣ ਵਾਲੇ ਟਾਈਮ 'ਚ ਆਪਾਂ ਕਹਿ ਸਕਾਂਗੇ ਨਾ ਕਿ ਸਾਡੇ ਨਾਲ ਇਹਦੇ ਹੋ ਗਿਆ ਤੇ ਹੁਣ ਬਾਕੀ ਵੀ ਕਰੋ। ਹਾਂ, ਹੋ ਸਕਦਾ ਹੈ ਕੱਲ ਨੂੰ ਰੂਸ ਆਪਣੇ ਥਰੂ ਕਿਸੇ ਹੋਰ ਨਾਲ ਵਪਾਰ ਕਰ ਲਏ ਜੇ ਸਿਸਟਮ ਆ ਚੱਲ ਗਿਆ ਤਾਂ, ਠੀਕ ਹੈ, ਇਹ ਸਿਸਟਮ ਬਣ ਸਕਦਾ ਹੈ। ਪਹਿਲੀ ਚੀਜ਼ ਇੰਡੀਆ ਨੂੰ ਬਹੁਤ ਫਾਇਦਾ ਹੈ ਇਸ ਚੀਜ਼, ਠੀਕ ਹੈ। ਦੂਜੀ ਚੀਜ਼, ਇੱਕ ਹੋਰ ਖਬਰ ਹੈ, ਉਹ ਤੁਸੀਂ ਸ਼ਾਇਦ ਦੇਖੀ ਕਿ ਨਹੀਂ ਦੇਖੀ, ਰਸ਼ੀਆ ਨੇ ਇੰਡੀਆ ਇੰਡੀਅਨ ਐਕਸਪੋਰਟ ਕਾਉਂਸਲ ਨਾਲ ਕੰਟੈਕਟ ਕੀਤਾ ਹੈ। ਉਹਨਾਂ ਨੇ ਕਿਹਾ ਜਿੰਨੇ ਵੀ ਇੰਡੀਅਨ ਐਕਸਪੋਰਟਰ ਨੇ ਉਹਨਾਂ ਨੂੰ ਕਾਲ ਕੀਤੀ ਹੈ, ਉਹਨੂੰ ਸੱਦਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੀ ਕਿਉਂਕਿ ਹੁਣ ਸਾਡੇ ਤੇ ਸੈਂਕਸ਼ਨ ਲੱਗੇ, ਯੂਰੋਪੀਅਨ ਦੇਸ਼ ਜਿਹੜੇ ਨੇ ਜਾਂ ਜਿਹੜੇ ਵੀ ਹੋਰ ਵੈਸਟਰਨ ਕੰਟਰੀਜ਼ ਜਿੰਨੇ ਵੀ ਕੰਟਰੀਜ਼ ਨੇ, ਠੀਕ ਹੈ, ਉਹ ਸਾਡੇ ਨਾਲ ਹੁਣ ਵਪਾਰ ਬੰਦ ਕਰ ਦੇਣਗੇ। ਜਿਹੜਾ ਉਹ ਸਮਾਨ ਸਾਨੂੰ ਚਾਹੀਦਾ ਉਹ ਇੰਡੀਆ ਪ੍ਰੋਵਾਈਡ ਕਰ ਸਕਦਾ ਕਿ ਤੁਸੀਂ ਜਿਹੜੀਆਂ ਕੰਪਨੀਆਂ ਨੇ ਸਾਡੇ ਨਾਲ ਐਕਸਪੋਰਟ ਦਾ ਸਿਸਟਮ ਸ਼ੁਰੂ ਕਰੋ, ਸਾਨੂੰ ਮਾਲ ਦਿਆ ਕਰੋ, ਅਸੀਂ ਤੁਹਾਡੇ ਤੋਂ ਖਰੀਦਾਂਗੇ। ਅੱਛਾ, ਇਹਦੇ ਵਿੱਚ ਆਪਣੇ ਐਕਸਪੋਰਟਰਾਂ ਨੂੰ ਬਹੁਤ ਫਾਇਦਾ ਹੋਊਗਾ, ਪੈਸਾ ਆਪਣੇ ਕੋਲ ਆਊਗਾ, ਆਪਾਂ ਨੂੰ ਬਹੁਤ ਫਾਇਦਾ ਹੋਣਾ ਹੈ। ਨਾਲੇ ਇਹਦੇ ਵਿੱਚ ਇੱਕ ਸਿਸਟਮ ਹੋਰ ਹੈ, ਇੱਕ ਚੀਜ਼ ਹੋਰ ਦੇਖੋ, ਰਸ਼ੀਆ ਤੋਂ ਛੇਤੀ ਕੋਈ ਤੇਲ ਖਰੀਦੂਗਾ ਨਹੀਂ, ਠੀਕ ਹੈ, ਠੀਕ ਹੈ, ਘੱਟ ਲੋਕ ਖਰੀਦਣਗੇ, ਸਾਰੇ ਤਾਂ ਨਹੀਂ ਖਰੀਦਣਗੇ, ਜੇ ਹੋਰ ਸੈਂਕਸ਼ਨ ਲੱਗਦੇ ਨੇ, ਜੇ ਉਹ ਨਹੀਂ ਲੱਗ ਨਹੀਂ ਹੋਏਗਾ, ਠੀਕ ਹੈ, ਹਾਲੇ ਉਹ ਹੋਇਆ ਨਹੀਂ, ਪਰ ਜੇ ਹੋ ਗਿਆ ਤੇ ਬਾਕੀ ਦੇਸ਼ ਨਹੀਂ ਲੈਣਗੇ ਯੂਰਪ ਵਗੈਰਾ, ਰਸ਼ੀਆ ਕੋਲ ਤੇਲ ਹੋਊਗਾ ਦੇਣ ਵਾਸਤੇ, ਤੇਲ ਵੱਧ ਹੋ ਜੂਗਾ, ਠੀਕ ਹੈ, ਆਪਾਂ ਤੇਲ ਲਵਾਂਗੇ, ਬਾਕੀ ਸਮਾਨ ਦੇਵਾਂਗੇ, ਉਹ ਜਿਹੜਾ ਪੈਸਾ ਉਹ ਆਪਸ 'ਚ ਸੈੱਟ ਹੋ ਜੂਗਾ, ਤੇ ਹੋ ਸਕਦਾ ਫਿਰ ਤੇਲ ਦਾ ਰੇਟ ਵੀ ਘੱਟ ਜੇ ਉਹਦੇ ਹਿਸਾਬ ਨਾਲ। ਹਾਂ, ਆਪਾਂ ਨੂੰ ਫਾਇਦਾ ਹੋਊਗਾ, ਹੈਨਾ, ਹਾਂ, ਇੰਡੀਆ ਨੂੰ ਫਾਇਦਾ ਹੋ ਸਕਦਾ ਹੈ, ਇਹ ਸੋਚੋ ਆਪਾਂ ਨੂੰ ਇਹ ਫਾਇਦਾ ਸ਼ਾਇਦ, ਆਹੀ ਕਾਰਨ ਹੈ ਇੰਡੀਆ ਨੂੰ ਨਿਊਟਰਲ ਰਹਿਣ ਦਾ। ਤੁਸੀਂ ਕਹਿੰਦੇ ਸੀ ਨਾ ਇੰਡੀਆ ਕਿਉਂ ਨਹੀਂ ਜਾਂਦਾ, ਅੱਛਾ ਅੱਛਾ ਅੱਛਾ, ਪਹਿਲੇ ਮੋਦੀ ਜੀ ਦੀ ਗੱਲ ਨਹੀਂ ਹੈ, ਮੋਦੀ ਜੀ ਪਹਿਲਾ ਰੌਲਾ ਪਾਉਂਦੇ ਸੀ, ਪਰ ਜਦੋਂ ਸਰਕਾਰ 'ਚ ਆਉਣ ਤੋਂ ਬਾਅਦ ਡਿਪਲੋਮੈਸੀ ਕੋਈ ਹੋਰ ਚੀਜ਼ ਹੁੰਦੀ ਹੈ, ਚੁਣਾਵਾਂ ਦੇ ਵੀ ਸਿਸਟਮ ਹੋਰ ਹੁੰਦਾ, ਕਰਨੀ ਕਥਨੀ ਕੁਛ, ਕਰਨੀ ਕੁਛ ਜਿਹੜਾ ਕਹਿੰਦੇ ਨੇ ਨਾ, ਉਹ ਸਿਸਟਮ ਉਹ ਫਿਰ ਇੰਡੀਅਨ ਹੈ ਨਾ, ਮਤਲਬ ਮੌਕੇ ਤੇ ਚੌਕਾ ਮਾਰਨ ਵਾਲੇ ਆ। ਦੇਖੋ ਇਹ ਇਕੱਲੇ ਇੰਡੀਅਨ ਨਹੀਂ, ਸਾਰੇ ਦੇਸ਼ ਹੀ ਆਏ ਆ, ਅਮਰੀਕਾ ਵੀ ਐਂ ਕਰਦਾ, ਰਸ਼ੀਆ ਵੀ ਐਂ ਕਰਦਾ, ਠੀਕ ਹੈ, ਕਿਹਾ ਜਾਂਦਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਠੀਕ ਹੈ, ਕੋਈ ਕਿਸੇ ਦਾ ਦੋਸਤ ਨਹੀਂ, ਕੋਈ ਕਿਸੇ ਦਾ ਦੁਸ਼ਮਣ ਨਹੀਂ, ਜਿਹੜੀ ਜਿੱਥੇ ਤੁਹਾਡੇ ਦੇਸ਼ ਦਾ ਫਾਇਦਾ ਹੁੰਦਾ ਤੁਹਾਨੂੰ ਉਹੀ ਕਰਨਾ ਪਊਗਾ, ਠੀਕ ਹੈ, ਇਹ ਡਿਪਲੋਮੈਸੀ ਦਾ ਪਹਿਲਾ ਰੂਲ ਹੈ। ਚਲੋ ਛੱਡੋ ਆਪਾਂ ਹੁਣ ਬਾਹਰਲੀ ਲੜਾਈਆਂ ਨੂੰ ਛੱਡੀਏ, ਆਪਾਂ ਹੁਣ ਆਪਣੇ ਪੰਜਾਬ 'ਚ ਵਾਪਸ ਹੁੰਦੇ ਹਾਂ। ਜਿਵੇਂ ਤੁਹਾਨੂੰ ਪਤਾ 20 ਤਰੀਕ ਨੂੰ ਇਲੈਕਸ਼ਨ ਹੋ ਗਈ, ਆ ਹੁਣ 10 ਤਰੀਕ ਨੂੰ ਰਿਜ਼ਲਟ ਆਣਾ, ਬਿਲਕੁਲ, ਤੇ ਲੋਕ ਸੱਟੇ ਤੇ ਸੱਟਾ ਲਾਈ ਜਾਂਦੇ ਆ, ਆ ਨਵਾਂ ਹੀ ਕੰਮ ਚੱਲ ਪਿਆ, ਹੁਣ ਸੱਟਾ ਲਾਈ ਜਾਂਦੇ, ਕਿਹੜੀ ਪਾਰਟੀ ਜਿੱਤੂਗੀ, ਕਿਹੜੀ ਪਾਰਟੀ ਹਾਰੂਗੀ, ਕਿਹੜਾ ਕਿਹਦੇ ਨਾਲ ਮਿਲੂਗਾ, ਕਿਹੜਾ ਕਿਵੇਂ ਮਿਲੂਗਾ। ਅੱਛਾ, ਹੁਣ ਜਿਹੜੇ ਆਮ ਲੋਕ ਕਹਿੰਦੇ ਆ ਸਰਵੇ ਦੇ ਹਿਸਾਬ ਨਾਲ, ਉਹ ਕਹਿੰਦੇ ਵੀ ਆਪ ਨੂੰ ਸੀਟਾਂ ਆ ਸਕਦੀਆਂ ਵੀ 66 ਤੋਂ ਲੈ ਕੇ 68 ਸੀਟਾਂ ਆ ਸਕਦੀਆਂ, ਤੇ ਸਰਕਾਰ ਬਣਾਉਣ ਵਾਸਤੇ ਸੀਟਾਂ ਚਾਹੀਦੀਆਂ 69, ਤੇ ਕਾਂਗਰਸ ਨੂੰ ਕਹਿੰਦੇ ਵੀ 30 ਤੋਂ ਥੱਲੇ ਥੱਲੇ
कोई दुश्मन नहीं हुंदा, कोई दोस्त नहीं हुंदा, राजनीति च सब कुछ हुंदा। लेकिन एदा एक बहुत वड्डा दो कारण ने। पहली चीज, अगर आम आदमी पार्टी कमिश्नर रलदी है तो लोगों का विश्वास उठ जाऊगा, शायद वह पार्टी खत्म हो जाए। पहली चीज उधरों कांग्रेस वाला सिस्टम समझो, कांग्रेस ने दिल्ली दे विच जदों नंजा दिन की सरकार बनी सी, समर्थन किया, दुबारा जो चुनाव हो तो जीरो ही हो गए, मुड़के कदे सरकार ही ना आई। तो यह चीज पहला, एक चीज यह भी देखेंगे। अच्छा, उन्होंने दिसदा भी होगा ना भी साडी सरकार तां बनदी नहीं, सीटां हुण घटां करके मतलब बयानबाजी। इहदे कई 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 रोल ने, आम आदमी पार्टी करूगी नहीं करूगी, कांग्रेस करूगी तो टाइम दसूगा। पॉलिटिक्स दे विच कुछ भी पॉसिबल है। अच्छा, पर मैं तथ्य तुहाडे सामने रखते आ भाजी, एक होर नवा बंब केड़ा जी, आ हुणे खबर आई है, कहंदे भी कल तो तेल वध रहा है, पेट्रोल बिल्कुल 25 रुपए। हां जी, 28। मैं तुहानू कहा सीगा कि तेल वध जूगा, अज दी रेट च खबर यह है कि कल दी मार्केट दे विच शायद $125 पर बैरल दा रेट हो जाए। दर्शको अज की जानकारी तुहानू किवें लगी ये सानू तुसी कमेंट करके जरूर दस्सो, नाले आ जिहड़ा घंटी वाला बटन है ना थले इहने जरूर दब दिया करो, ताकि सारियां जिहड़ियां जानकारियां ने तुहाडे कोल लेटेस्ट अपडेट्स है तुहाडे कोल आ सकन। ते कल फिर एक नवी जानकारी दे नाल फिर तुहानू मिलांगे बीसी विद भाजी नाल। ठीक है, सत श्री अकाल। सत श्री अकाल जी।